ਹਾਂਜੀ ਕੀ ਹਾਲ ਆ ਜੀ, ਸਵਾਗਤ ਹੈ ਤੁਹਾਡਾ ਮੇਰੇ ਰਿਚ ਕਿਡਸ ਚੈਨਲ 'ਤੇ। ਅਤੇ ਅੱਜ ਇੰਟਰੋਡਕਸ਼ਨ ਜਿਹੜੀ ਆ ਅਸੀਂ ਦੇਣ ਦੀ ਲੋੜ ਨਹੀਂ ਹੈਗੀ, ਜਿਹੜੇ ਜਾਣਦੇ ਆ ਤੁਸੀਂ ਆਪ ਇੰਟਰੋਡਕਸ਼ਨ ਦਿਓ। ਹਾਂਜੀ, ਸਾਰਿਆਂ ਨੂੰ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਮਨਦੀਪ ਕੌਰ ਸੰਧੂ ਹਾਂ, ਜੂਨੀਅਰ ਵਰਲਡ ਚੈਂਪੀਅਨ ਗੋਲਡ ਮੈਡਲਿਸਟ ਐਂਡ ਇੰਟਰਨੈਸ਼ਨਲ ਪਲੇਅਰ। ਹੁਣ ਅੱਗੇ ਜਿਹੜਾ ਟਾਰਗੇਟ ਆ ਓਲੰਪਿਕ ਦਾ ਆ, ਤਾਂ ਓਲੰਪਿਕਸ ਤੱਕ ਜਾਈਏ ਅਤੇ ਦੇਸ਼ ਦਾ ਨਾਮ ਰੋਸ਼ਨ ਕਰੀਏ। ਅਤੇ ਅੱਜ ਲਾਵਾਂਗੇ ਵੈਲਕਮ ਇਕੱਠੇ ਜਲੰਧਰ ਦੇ ਅਲਰਟ ਜਿਮ ਦੇ ਵਿੱਚ, ਅਤੇ ਕੋਈ ਜਿਹੜੇ ਬੋਕਸਿੰਗ ਸਕਿੱਲਸ ਆ ਮੈਂ ਸਿੱਖਾਂਗਾ, ਅਤੇ ਨਾਲੇ ਵਰਕਆਊਟ ਲਾਵਾਂ ਇਕੱਠੇ ਕੁਛ ਵੀ। ਮੈਂ ਇਹਨੂੰ ਕਹਿੰਦੇ ਆ ਕਿ ਹਰ ਇੱਕ ਬੰਦੇ ਨੂੰ ਜੇ ਭਾਵੇਂ ਸਭ ਕੁਝ ਪਤਾ ਵੀ ਲੱਗ ਜਾਏ ਤਾਂ ਵੀ ਉਹਨੂੰ ਸਿੱਖਣਾ ਚਾਹੀਦਾ ਨਾ ਲਾਉਂਦਾ। ਆਏ ਮੈਂ ਇਹਨੂੰ ਕਹੀਦਾ ਕਿ ਮੈਂ ਸਿੱਖ ਰਿਹਾ ਅੱਜ ਵੀ, ਅਤੇ ਇਹਨਾਂ ਕੋਲ ਦੇਖਦੇ ਸਕਿੱਲ ਸਿੱਖਦੇ ਕੁਛ ਬੋਕਸਿੰਗ। ਮੈਂ ਤੁਹਾਨੂੰ ਫਿਰ ਜਿਮ ਦਾ ਕੋਈ ਦੱਸਾਂ ਵੀ ਇੱਕ ਤਾਂ ਵਰਕਆਊਟ ਇੱਦਾਂ ਦਾ, ਅਤੇ ਆਪਾਂ ਕਰਦੇ ਹਾਂ ਵਰਕਆਊਟ ਸ਼ੁਰੂ। ਲੈਟਸ ਗੋ। I'ma cop some more VVs. No, I make it look easy. We spinning blocks like it's on repeat. I spin this block if you wanna see me. No, I'm dripping like water, no Fiji. 40 beats where we lived in a teepee. Riding dolly, I don't care who leave me. Blowing gas, I be smoking on GG. Keep some nigga, that's where the DD. Run it up, I'm just trying to get breached. When I'm up, it's like that's when they need me. Fuck cameras, I don't do it for TV. Move around if you trying to be greedy. When I'm up, I'ma feed all the needy. Going to the top, you don't gotta believe me. Gang. Doing this shit, get to jumping. Niggas ain't really on nothing. Duck from the ground and I brought it to something. Niggas gon' hate cause them niggas be frontin'. When he see me, that boy get to ducking. Yeah, tell him all of my niggas be bustin'. Ain't about the money, the end of discussion.
ਫਾਈਨਲੀ ਅੱਜ ਆਪਾਂ ਜਿਹੜਾ ਆਏ ਸੀ, ਮੇਰਾ ਮੇਨ ਮਕਸਦ ਇਹ ਸੀ ਕਿ ਮੈਂ ਕਿੰਨਾ ਕੁਛ ਸਿੱਖਾਂ, ਕਿ ਦੇਖਿਆ ਮੇਰੀ ਸ਼ੌਕ ਜਿਹੜਾ ਮੇਰੇ ਆਪਣੇ ਨਾ ਸੀ, ਮੈਂ ਦੁਖਣ ਲੱਗ ਗਈ ਆ ਚੀਜ਼ਾਂ ਬਟ ਇਹਨਾਂ ਦਾ ਜੇ ਪਹੁੰਚਿਆ ਵੀਡੀਓ ਵਿੱਚ ਆਈ ਜਾਊਗਾ। ਐਪਰੀਸ਼ੀਏਟ ਕਰਨਾ ਤੁਸੀਂ ਆਪਣੀਆਂ ਲੜਕੀਆਂ ਨੂੰ, ਜੇ ਕਿਤੇ ਗੇਮ 'ਚ ਜਾਣਾ ਚਾਹੁੰਦੀਆਂ ਭੇਜੋ, ਠੀਕ ਆ। ਇਹ ਨਹੀਂ ਹੁੰਦਾ ਕਿ ਗੇਮ ਭੇਜੋਗੇ ਤੁਹਾਡੇ ਨਾਲ ਨੈਗੇਟਿਵ ਚੀਜ਼ਾਂ ਹੀ ਹੋਣਗੀਆਂ, ਨੈਗੇਟਿਵ ਚੀਜ਼ਾਂ ਹੀ ਹੋਣਗੀਆਂ, ਰਾਈਟ। ਇੱਕ ਸਕੋਪ ਆ ਵਧੀਆ ਕੁੜੀਆਂ ਵਾਸਤੇ, ਅਤੇ ਰਿਸਪੈਕਟ ਕਰਨੀ ਚਾਹੀਦੀ ਆ ਕੁੜੀਆਂ ਦੀ। ਇਹ ਨਹੀਂ ਹੈਗਾ ਕੁੜੀ ਜਿਹੜੀ ਫੀਲਡ ਜਾਏ ਉਹ ਗਲਤ ਲਗਾਉਣਾ, ਦੇਖੋ ਚਾਹੇ ਉਹ ਜਿਮ ਫੀਲਡ ਆ, ਚਾਹੇ ਹੋਟਲ ਮੈਨੇਜਮੈਂਟ ਆ, ਕਿਤੇ ਵੀ ਆ ਨਾ। ਹਾਂਜੀ, ਮੈਨੂੰ ਵੀਰ ਨਾਲ ਮਿਲ ਕੇ ਬਹੁਤ ਵਧੀਆ ਲੱਗਿਆ, ਵੀ ਟ੍ਰੇਨਿੰਗ ਕਰਕੇ ਬਹੁਤ ਸਿਖਾ ਕੇ ਵੀ ਅਤੇ ਸਿੱਖ ਕੇ ਵੀ ਵਧੀਆ ਲੱਗਿਆ। ਮੈਂ ਇਹੀ ਸੁਨੇਹਾ ਦੇਣਾ ਚਾਹੁੰਦੀ ਹਾਂ, ਤੁਸੀਂ ਵੀ ਆਪਣੀ ਆਪਣੀ ਮੌਕਾ ਦਿਓ ਅਤੇ ਵਧੀਆ ਉਹ ਵੀ ਦੇਸ਼ ਦੇ ਨਾਲ। ਅਤੇ ਮੈਂ ਇੱਕ ਵਾਰੀ ਫਿਰ ਦੱਸ ਦਵਾਂ, ਸ਼ੀਜ਼ ਗੋਲਡ ਮੈਡਲਿਸਟ ਬੋਕਸਿੰਗ ਦੇ ਵਿੱਚ, ਅਤੇ ਬਹੁਤ ਵੱਡੀ ਗੱਲ ਹੈ ਗੋਲਡ ਮੈਡਲ ਸਾਡੇ ਬੰਦੇ ਦੇ, ਦੂਜੇ ਮੈਡਲ ਨਹੀਂ ਆਏ ਆਪਣੇ, ਅਤੇ